ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ ਤੇ ਮੈਂ ਤੁਹਾਡੀ ਹੋਸਟ ਬਲਜਿੰਦਰ ਕੌਰ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਮੈਂ ਤੁਹਾਨੂੰ ਲੈ ਕੇ ਪਹੁੰਚੀ ਆ ਜੀ ਡੈਲਟਾ ਦੇ ਵਿੱਚ, ਇੱਕ ਪਰਿਵਾਰ ਦੇ ਨਾਲ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਣ ਦੇ ਲਈ ਮੈਂ ਤੁਹਾਨੂੰ ਲੈ ਕੇ ਪਹੁੰਚੀ ਆ। ਬਹੁਤ ਹੀ ਇਸ ਵਕਤ ਜਿਹੜੀ ਦੁੱਖਦਾਈ ਖਬਰ ਇਸ ਪਰਿਵਾਰ ਦੇ ਵਿੱਚ, ਇੱਕ ਭਾਣਾ ਵਾਪਰ ਚੁੱਕਾ ਆ ਔਰ ਪਰਿਵਾਰ ਦਾ ਕਹਿੰਦੇ ਜਿਹੜਾ ਮੋਹਰੀ ਹੁੰਦਾ, ਜਿਹੜਾ ਪਰਿਵਾਰ ਦਾ ਹੈੱਡ ਹੁੰਦਾ, ਜਦੋਂ ਉਹ ਦੁਨੀਆ ਤੋਂ ਅਚਾਨਕ ਚਲੇ ਜਾਂਦਾ ਤੇ ਪਿੱਛੋਂ ਪਰਿਵਾਰ ਨੂੰ ਪਤਾ ਨਹੀਂ ਲੱਗਦਾ ਕਿ ਹੁਣ ਉਹਨਾਂ ਦੇ ਲਈ ਕੀ ਕਰਨਾ ਉਹਨਾਂ ਨੇ, ਬਿਲਕੁਲ ਉਹ ਇੱਕ ਕਹਿ ਲਓ ਕਿ ਦੁੱਖ ਦੀ ਘੜੀ ਵਿੱਚ ਕੋਈ ਫੈਸਲਾ ਵੀ ਨਹੀਂ ਲੈ ਸਕਦੇ। ਸੋ ਇਹੋ ਜਿਹਾ ਹੈਪਨ ਡੈਲਟਾ ਦੇ ਵਿੱਚ। ਸਰਬਜੀਤ ਸਿੰਘ ਜੀ ਜਿਹੜੇ ਕਿ 46 ਵਰਿਆਂ ਦੇ ਸਨ, ਅਚਾਨਕ ਹੀ ਦੁਨੀਆ ਤੋਂ ਰੁਖਸਤ ਹੋ ਗਏ ਔਰ ਉਹਨਾਂ ਦੇ ਪਿੱਛੇ ਉਹਨਾਂ ਦੀ ਵਾਈਫ ਜੋਤੀ ਜੀ ਔਰ ਦੋ ਬੱਚੇ, 7 ਸਾਲ ਦੀ ਬੇਟੀ ਤੇ 4 ਸਾਲ ਦਾ ਬੇਟਾ ਕਬੀਰ, ਜੋ ਕਿ ਇਸ ਧਰਤੀ ਦੇ ਉੱਤੇ ਬਿਲਕੁਲ ਅਣਜਾਣ ਨੇ ਔਰ ਥੋੜ੍ਹੇ ਕੁ ਸਮੇਂ ਤੋਂ ਇਸ ਸ਼ਹਿਰ ਦੇ ਵਿੱਚ ਆਏ ਸਨ। ਅਸੀਂ ਚਾਹੁੰਦੇ ਹਾਂ ਕਿ ਕਮਿਊਨਿਟੀ ਇਸ ਪਰਿਵਾਰ ਨੂੰ ਮਿਲੇ ਤਾਂ ਕਿ ਅਸੀਂ ਰਲ ਕੇ ਪੂਰੀ ਕਮਿਊਨਿਟੀ ਇਸ ਪਰਿਵਾਰ ਦਾ ਸਾਥ ਦੇ ਸਕੀਏ, ਇਸ ਦੁੱਖ ਦੀ ਘੜੀ ਵਿੱਚ ਇਸ ਪਰਿਵਾਰ ਦੀ ਅਸੀਂ ਬਾਂਹ ਫੜ ਸਕੀਏ। ਸੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਅਤੇ ਤੁਹਾਡੀ ਗੱਲਬਾਤ ਇਸ ਪਰਿਵਾਰ ਦੇ ਨਾਲ ਕਰਵਾਉਂਦੇ ਹਾਂ। ਬਹੁਤ ਸੁਪਨੇ ਦੇਖੇ ਹੋਏ ਸੀ ਉਹਨਾਂ ਨੇ ਬੱਚਿਆਂ ਲਈ ਕਿ ਵੀ ਵਧੀਆ ਸਟੱਡੀ ਕਰਨਗੇ, ਬੱਚੇ ਮੇਰੇ ਡਾਕਟਰ ਬਣਨਗੇ, ਇੰਜੀਨੀਅਰ ਬਣਨਗੇ। ਕਿ ਮੰਮੀ ਵੀ ਡੈਡੀ ਨੂੰ ਮੈਂ ਉਠਾ ਰਹੀ, ਮੈਂ ਸਕੂਲ ਤੋਂ ਲੇਟ ਹੋ ਰਹੀ ਹਾਂ, ਪਰ ਡੈਡੀ ਉੱਠ ਨਹੀਂ ਰਹੇ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਅੱਜ ਇੱਕ ਪਰਿਵਾਰ ਦੇ ਨਾਲ ਉਹਨਾਂ ਦੀ ਦੁੱਖ ਦੇ ਵਿੱਚ ਵੀ ਸ਼ਰੀਕ ਹੋਣ ਆਈ ਹਾਂ, ਪਰ ਮੈਂ ਉਹਨਾਂ ਦੀਆਂ ਉਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦੇ ਕਿ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਆਉਂਦੇ ਹਾਂ, ਇੱਕ ਸੁਨਹਿਰੀ ਭਵਿੱਖ ਦੇ ਲਈ ਆਉਂਦੇ ਹਾਂ। ਸੋ ਆਓ ਅਸੀਂ ਗੱਲਬਾਤ ਕਰਦੇ ਹਾਂ ਜੀ ਜੋਤੀ ਜੀ ਹੁਣਾਂ ਦੇ ਨਾਲ ਅਤੇ ਇਹਨਾਂ ਦੇ ਦੁੱਖ ਵਿੱਚ ਤੁਹਾਨੂੰ ਵੀ ਸ਼ਰੀਕ ਕਰਦੇ ਹਾਂ। ਕਰ ਅਸੀਂ ਕੁਛ ਨਹੀਂ ਸਕਦੇ, ਸਿਰਫ ਦੋ ਬੋਲ ਆ ਜਿਹੜੇ ਅਸੀਂ ਹਮਦਰਦੀ ਦੇ ਇਹਨਾਂ ਦੇ ਨਾਲ ਬੋਲ ਸਕਦੇ ਹਾਂ ਅਤੇ ਜਿੰਨੀ ਅਸੀਂ ਹੋ ਸਕੇ ਇਹਨਾਂ ਦੀ ਅਸੀਂ ਮਦਦ ਕਰੀਏ ਸਾਰੇ ਜਾਣੇ ਰਲ ਕੇ। ਜੋਤੀ ਜੀ, ਪਹਿਲਾਂ ਤਾਂ ਜੀ ਬਹੁਤ ਬਹੁਤ ਅਸੀਂ ਮਾਫ਼ੀ ਚਾਹੁੰਦੇ ਹਾਂ ਪੂਰੀ ਟੀਮ ਵੱਲੋਂ, ਅਸੀਂ ਆਪਣੀ ਵੱਲੋਂ ਤੁਹਾਡੇ ਦੁੱਖ 'ਚ ਸ਼ਰੀਕ ਹੁੰਦੇ ਹਾਂ। ਬਹੁਤ ਹੀ ਔਖੀ ਘੜੀ ਆ ਤੁਹਾਡੇ ਲਈ ਕਿ ਜੋ ਵੀ ਹੋਇਆ, ਬਹੁਤ ਛੋਟੀ ਉਮਰ ਆ ਬੱਚਿਆਂ ਦੀ ਔਰ ਤੁਹਾਡੇ ਸਰਬਜੀਤ ਸਿੰਘ ਹੋਣਾ ਦਾ, ਤੁਹਾਡੇ ਪਤੀ ਦਾ ਇਸ ਦੁਨੀਆ ਤੋਂ ਅਚਾਨਕ ਚਲੇ ਜਾਣਾ। ਸੋ ਮੈਂ ਥੋੜ੍ਹਾ ਜਿਹਾ ਪਿੱਛੇ ਚੱਲੂੰਗੀ, ਤੁਹਾਡੇ ਤੋਂ ਜਾਣਨਾ ਚਾਹੂੰਗੀ ਕਿ ਕਿੰਨਾ ਕੁ ਸਮਾਂ ਹੋਇਆ ਸੀ ਜੀ ਤੁਹਾਨੂੰ ਕੈਨੇਡਾ ਦੇ ਵਿੱਚ ਆਇਆਂ ਨੂੰ? ਸਾਨੂੰ ਹਜੇ 7 ਸਾਲ ਹੋਏ ਆ ਕੈਨੇਡਾ ਆਇਆਂ ਨੂੰ। ਅਸੀਂ ਸਪੇਨ ਤੋਂ ਆਏ ਸੀ ਵਰਕ ਪਰਮਿਟ 'ਤੇ, ਅਤੇ 7 ਸਾਲ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕੀਤਾ ਅਤੇ ਬਹੁਤ ਸਟਰਗਲ ਵਾਲੀ ਜ਼ਿੰਦਗੀ ਰਹੀ ਆ। ਪਰ ਹੁਣ ਥੋੜ੍ਹਾ ਜਿਹਾ ਸੀਗਾ ਕਿ ਬੱਚੇ ਥੋੜ੍ਹੇ ਵੱਡੇ ਹੋ ਗਏ ਆ, ਬੇਟੀ ਸਕੂਲ ਜਾਂਦੀ ਇਸ ਸਾਲ, ਬੇਟਾ ਸਕੂਲ ਜਾਏਗਾ ਅਤੇ ਅਸੀਂ ਥੋੜ੍ਹਾ ਬੈਟਰ ਲਾਈਫ ਨੂੰ ਜੀਅ ਸਕਾਂਗੇ। ਜਦੋਂ ਅਸੀਂ ਗੱਲ ਕਰਦੇ ਹਾਂ, ਤੁਸੀਂ ਸਪੇਨ 'ਚ ਕਿੰਨਾ ਕੁ ਚਿਰ ਰਹੇ ਸੀ ਜੀ? ਮੇਰੇ ਹਸਬੈਂਡ ਕਾਫੀ ਟਾਈਮ ਤੋਂ ਪਹਿਲਾਂ ਯੂਰਪ 'ਚ ਆਏ ਸੀਗੇ, ਬਹੁਤ ਸਟਰਗਲ ਕੀਤਾ, 12-13 ਸਾਲ ਉਹਨਾਂ ਨੇ ਉੱਥੇ। ਔਰ ਤੁਸੀਂ ਵੀ ਸਪੇਨ 'ਚ ਰਹਿ ਚੁੱਕੇ ਹੋ ਜੀ? ਮੈਂ 8-9 ਮਹੀਨੇ ਰਹੀ ਸੀ, ਕਿਉਂਕਿ ਮੈਂ ਆਫਟਰ ਮੈਰਿਜ ਆਈ ਸੀ, ਉਹ ਅਨਮੈਰਿਡ ਸੀ ਜਦੋਂ ਉਹ ਆਏ ਸੀਗੇ।
ਪਹਿਲਾਂ ਉਹਨਾਂ ਨੇ ਉੱਥੇ ਕਾਫੀ ਟਾਈਮ ਸਟਰਗਲ ਕੀਤਾ ਅਤੇ ਉੱਥੇ ਉਹਨਾਂ ਨੇ ਆਪਣਾ ਪੀਆਰ ਲਿਆ ਔਰ ਵਧੀਆ ਕੰਮ ਸੀਗਾ। ਅਚਾਨਕ ਮੇਰੇ ਆਉਣ ਤੋਂ ਬਾਅਦ ਉੱਥੇ ਉਹਨਾਂ ਦਾ ਕੰਮ ਜਿਹੜਾ ਸੀਗਾ ਉਹ ਬੰਦ ਹੋ ਗਿਆ ਕਿਉਂਕਿ ਯੂਰਪ ਦੇ ਉਸ ਟਾਈਮ ਹਾਲਾਤ ਬਹੁਤ ਮਾੜੇ ਸੀ। ਅਤੇ ਤੁਸੀਂ ਕੈਨੇਡਾ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਤੁਸੀਂ ਇੱਥੇ ਕਿਹੜੇ ਸਾਲ 'ਚ ਆਏ ਸੀ ਅਤੇ ਕਿਵੇਂ ਆਏ ਸੀ ਤੁਸੀਂ? ਅਸੀਂ ਆਏ ਸੀ ਜੂਨ 2012 ਦੇ ਵਿੱਚ, ਵੀ ਇਸੇ ਕਰਕੇ ਕਿ ਹਜੇ ਅਸੀਂ ਦੋਨੋਂ ਆ, ਕੱਲ੍ਹ ਨੂੰ ਬੱਚੇ ਹੁੰਦੇ ਆ ਔਰ ਬਹੁਤ ਮਾਮਾ ਗੱਲ ਕਰਦੇ, ਤੁਸੀਂ ਮੇਰੇ ਕੋਲ ਆ ਜਾਓ ਇੱਥੇ ਮੇਰੇ ਘਰ ਜੀ, ਕੋਈ ਗੱਲ ਨਹੀਂ, ਤੁਸੀਂ ਗੱਲ ਕਰ ਲਓ, ਕੋਈ ਨਹੀਂ ਜੀ। ਅਤੇ ਬਹੁਤ ਜ਼ਿਆਦਾ ਵੀ ਚਲੋ ਇੱਥੇ ਲਾਈਫ ਜਿਹੜੀ ਆ ਹੁਣ ਬੱਚਿਆਂ ਲਈ ਠੀਕ ਨਹੀਂ ਆ, ਅਸੀਂ ਕੈਨੇਡਾ ਜਾਵਾਂਗੇ, ਬੱਚਿਆਂ ਦਾ ਫਿਊਚਰ ਹੋਊਗਾ, ਸਾਡੀ ਲਾਈਫ ਈਜ਼ੀ ਹੋ ਜਾਊਗੀ, ਕੰਮ ਕਰਾਂਗੇ, ਬਟ ਇਸ ਟਾਈਮ ਦਾ ਸੋਚ ਕੇ ਨਹੀਂ ਸੀ ਅਸੀਂ ਆਏ। ਤੁਸੀਂ ਹੁਣ ਇੱਥੇ ਰਹਿੰਦੇ ਸੀ, ਤੁਹਾਨੂੰ 5 ਵਰੇ ਹੋ ਗਏ, ਬੜੀਆਂ ਮੁਸ਼ਕਲਾਂ ਦੇ ਨਾਲ ਤੁਹਾਨੂੰ PR ਮਿਲੀ ਸੀ, ਬੜੇ ਪੈਸੇ ਵੀ ਤੁਸੀਂ ਗਲਤ ਲੋਕਾਂ ਦੇ ਹੱਥਾਂ 'ਚ ਜਾ ਕੇ ਖਰਾਬ ਕੀਤੇ, ਮਿਸਗਾਈਡ ਵੀ ਤੁਹਾਨੂੰ ਕੀਤਾ ਗਿਆ, 5 ਸਾਲ ਲੱਗੇ ਤੁਹਾਨੂੰ PR ਹੋਣ ਨੂੰ। PR ਹੋਣ ਤੋਂ ਬਾਅਦ ਕੀ ਤੁਹਾਡੇ ਹਸਬੈਂਡ ਸਰਬਜੀਤ ਹੋਣਾ ਦੀ ਜੌਬ ਵਗੈਰਾ ਸਾਰਾ ਕੁਛ ਠੀਕ ਠਾਕ ਸੀ ਜੀ? ਹਾਂਜੀ, ਉਹ ਵਧੀਆ ਜੌਬ ਕਰਦੇ ਸੀਗੇ, 6 ਡੇਜ਼ ਵੀ ਕਰ ਲੈਂਦੇ ਸੀ, 7 ਡੇਜ਼ ਵੀ ਕਰ ਲੈਂਦੇ ਸੀ, ਬਿਕੋਜ਼ ਬਹੁਤ ਹਾਰਡ ਵਰਕਰ ਸੀ ਪਹਿਲਾਂ ਤੋਂ ਹੀ, ਇੰਨੀ ਮਿਹਨਤੀ ਔਰ ਸਾਰਿਆਂ ਦੀ ਹੈਲਪ ਕਰਨ ਵਾਲੇ ਸੀ ਉਹ। ਬਟ ਆਹ ਟਾਈਮ ਜਦੋਂ ਸਾਡੇ 'ਤੇ ਆਉਣਾ ਸੀਗਾ ਅਤੇ ਬਸ ਕੁਛ ਨਹੀਂ। ਮੈਂ ਪੰਜਾਬ ਤੋਂ, ਤੁਸੀਂ ਕਿਹੜੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹੋ, ਕਿਹੜਾ ਸ਼ਹਿਰ ਆ, ਕਿੱਥੋਂ ਤੁਸੀਂ ਅਤੇ ਤੁਹਾਡੇ ਪਤੀ ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਜੀ? ਅਸੀਂ ਇੱਧਰ ਫਗਵਾੜੇ ਦੇ ਲਾਗੇ ਪਿੰਡ ਪੈਂਦਾ ਬਿਸ਼ਨਪੁਰ, ਉੱਥੋਂ ਆ ਅਤੇ ਜ਼ਿਲ੍ਹਾ ਕਪੂਰਥਲਾ ਹੈ ਸਾਡਾ। ਅਤੇ ਜਦੋਂ ਅਸੀਂ ਜੋਤੀ ਜੀ ਗੱਲ ਕਰਦੇ ਹਾਂ, ਕਿਉਂਕਿ ਜੌਬ ਵੀ ਕਰਦੇ ਸੀ ਸਰਬਜੀਤ ਜੀ, ਤੁਸੀਂ ਵੀ ਜੌਬ ਕਰਦੇ ਸੀ, ਤੁਸੀਂ ਬੱਚੇ ਛੋਟੇ ਕਰਕੇ ਉਹ ਰਾਤ ਦਾ ਕੰਮ ਕਰਦੇ ਸੀ, ਤੁਸੀਂ ਦਿਨ ਦਾ ਕਰਦੇ ਸੀ, ਮੈਨੇਜ ਕਰਦੇ ਸੀ ਬੇਬੀ ਸਿਟਿੰਗ, ਕਦੇ ਤੁਹਾਨੂੰ ਲੱਗਾ ਕਿ ਉਹ ਸਿੱਕ ਆ ਜਾਂ ਪਰੇਸ਼ਾਨ ਆ ਜਾਂ ਉਹਨਾਂ ਨੂੰ ਕੋਈ ਸਟ੍ਰੈਸ ਇੱਦਾਂ ਦਾ ਕੁਛ ਮਹਿਸੂਸ ਹੋਇਆ ਸੀ ਤੁਹਾਨੂੰ? ਕਦੀ ਵੀ ਨਹੀਂ ਸੀ ਹੋਇਆ, ਬਹੁਤ ਖੁਸ਼ ਸੀਗੇ। ਉਹ ਇਹੀ ਕਹਿੰਦੇ ਸੀਗੇ ਕਿ ਜਿਹੜਾ ਔਖਾ ਟਾਈਮ ਸੀ ਉਹ ਹੁਣ ਨਿਕਲ ਚੁੱਕਾ, ਕਿਉਂਕਿ ਉਸ ਟਾਈਮ ਸਾਡੇ ਕੋਲ PR ਨਹੀਂ ਸੀ, ਬਟ ਹੁਣ ਕਹਿੰਦੇ ਸੀ ਮੈਂ ਇੰਨਾ ਖੁਸ਼ ਹਾਂ ਆਪਣੀ ਜ਼ਿੰਦਗੀ 'ਚ ਆਪਣੇ ਬੱਚਿਆਂ ਨਾਲ, ਔਰ ਬੱਚਿਆਂ ਲਈ ਤਾਂ ਇੰਨਾ ਸੀਗਾ ਕਿ ਵੀ ਉਹਨਾਂ ਸ਼ਾਇਦ ਮੈਂ ਵੀ ਨਹੀਂ ਕਰ ਸਕਦੀ ਬੱਚਿਆਂ ਦਾ ਜਿੰਨਾ ਉਹ ਕਰਦੇ ਸੀ, ਉਹਨਾਂ ਦੇ ਸਿਰ 'ਤੇ ਮੈਨੂੰ ਕੋਈ ਫਿਕਰ ਨਹੀਂ ਸੀ, ਕਿਉਂਕਿ ਬਹੁਤ ਸੁਪਨੇ ਦੇਖੇ ਹੋਏ ਸੀ ਉਹਨਾਂ ਨੇ ਬੱਚਿਆਂ ਲਈ ਕਿ ਵੀ ਵਧੀਆ ਸਟੱਡੀ ਕਰਨਗੇ, ਬੱਚੇ ਮੇਰੇ ਡਾਕਟਰ ਬਣਨਗੇ, ਇੰਜੀਨੀਅਰ ਬਣਨਗੇ, ਅਤੇ ਮੇਰਾ ਸਿਰ ਉੱਚਾ ਹੋਊਗਾ, ਕਿਉਂਕਿ ਜਿੰਨੀ ਵੀ ਜ਼ਿੰਦਗੀ ਜੀ ਕੇ ਗਏ ਆ ਉਹਨਾਂ ਨੇ ਬਹੁਤ ਆਪਣੀ ਲਾਈਫ 'ਚ ਸਟਰਗਲ ਕੀਤਾ ਆ, ਬਹੁਤ ਜ਼ਿਆਦਾ ਸਟਰਗਲ ਕੀਤਾ, ਥੋੜ੍ਹਾ ਨਹੀਂ। ਕਿੰਨੇ ਸਾਲਾਂ ਦੇ ਸੀ ਜੀ ਸਰਬਜੀਤ? ਮਾਫੀ ਚਾਹੁੰਦੀ ਹੈ, ਅਸੀਂ ਜਾਣਨਾ ਚਾਹਾਂਗੇ ਤੁਹਾਤੋਂ। 46 ਈਅਰ ਸੀਗੇ। ਜਦੋਂ ਅਸੀਂ ਜੋਤੀ ਜੀ ਗੱਲ ਕਰਦੇ ਹਾਂ ਕਿ ਤੁਸੀਂ ਉਹਨਾਂ ਨੂੰ ਲਾਸਟ, ਤੁਹਾਡੀ ਉਹਨਾਂ ਨਾਲ ਕਦੋਂ ਗੱਲ ਹੋਈ ਸੀ, ਕਿਉਂਕਿ ਉਹ ਰਾਤ ਦੀ ਸ਼ਿਫਟ ਕਰਦੇ ਸੀ, ਤੁਸੀਂ ਦਿਨ ਦੀ ਸ਼ਿਫਟ ਕਰਦੇ ਸੀ, ਸੋ ਲਾਸਟ ਗੱਲਬਾਤ ਤੁਹਾਡੀ ਆਪਸ 'ਚ ਕਦੋਂ ਹੋਈ ਸੀ? ਮੰਡੇ ਨਾਈਟ 'ਚ ਤੋਂ ਆਏ ਆ, ਮਿਡ ਨਾਈਟ ਸੀ, ਆਲਮੋਸਟ 2 o'clock ਸੀ, ਅਤੇ ਆ ਕੇ ਕੱਪੜੇ ਬਦਲੇ ਆ, ਔਰ ਮੇਰੇ ਕੋਲੋਂ ਫੋਨ ਮੰਗਿਆ ਕਿ ਵੀ ਘਰ ਦਾ ਫੋਨ ਕੀਤੇ, ਮੈਂ ਅਲਾਰਮ ਲਾਉਣਾ, ਬੇਟੀ ਨੇ ਸਵੇਰੇ ਸਕੂਲ ਜਾਣਾ, ਬਸ ਇੰਨੀ ਮੇਰੀ ਗੱਲ ਹੋਈ ਉਹਨਾਂ ਨਾਲ। ਤੁਹਾਨੂੰ ਲੱਗਾ ਸੀ ਕੋਈ ਪਰੇਸ਼ਾਨੀ ਜਾਂ ਕੋਈ ਦਿਮਾਗੀ ਪਰੇਸ਼ਾਨੀ ਜਾਂ ਕਿਸੇ ਗੱਲ ਨੂੰ ਲੈ ਕੇ ਚਿੰਤਤ ਜਾਂ ਫਿਕਰ ਜਾਂ ਕੋਈ ਤੁਹਾਡੇ ਨਾਲ ਕੁਛ ਸ਼ੇਅਰ ਕੀਤਾ ਜਾਂ ਕੁਛ ਵੀ ਮੈਂ ਪਰੇਸ਼ਾਨ ਹਾਂ ਜਾਂ ਮੈਂ ਬਿਮਾਰ ਹਾਂ, ਕੁਛ ਇੱਦਾਂ ਦੀ ਗੱਲ ਲੱਗੀ ਸੀ? ਨਹੀਂ, ਕਦੀ ਵੀ ਨਹੀਂ ਸੀ। ਉਸ ਨਾਈਟ ਤੱਕ ਹੀ ਮੇਰੀ ਮੈਰਿਜ ਨੂੰ, ਕੱਲ੍ਹ ਨੂੰ 10 ਸਾਲ ਹਜੇ
ਹੋਣੇ ਆ। ਮੈਂ ਉਹਨਾਂ 10 ਸਾਲਾਂ 'ਚ ਉਹਨਾਂ ਦੇ ਮੂੰਹ 'ਚੋਂ ਨਹੀਂ ਸੀ ਕਦੀ ਸੁਣਿਆ ਕਿ ਮੇਰਾ ਕੁਛ ਦੁੱਖ ਰਿਹਾ ਜਾਂ ਮੈਂ ਸਿੱਕ ਆ ਜਾਂ ਮੈਨੂੰ ਕੋਈ ਪ੍ਰੋਬਲਮ ਆ। ਬਸ ਇਹੀ ਕਹਿੰਦੇ ਸੀ ਕਿ ਵੀ ਮੈਂ ਬਹੁਤ ਸਟਰੋਂਗ ਆ ਕਿਉਂਕਿ ਮੈਂ ਇੰਨਾ ਸਟਰਗਲ ਦੇਖਿਆ ਹੋਇਆ ਆ, ਮੈਨੂੰ ਕੁਛ ਨਹੀਂ ਹੋਣਾ। ਬਟ ਰੱਬ ਦਾ ਆਉਣਾ ਆ ਕਿ ਵੀ ਆ ਟਾਈਮ ਆ ਗਿਆ। ਅਤੇ ਕੌਣ ਸੀ ਘਰ ਜੀ ਇਸ ਵਕਤ ਉਹਨਾਂ ਨੇ ਇਹ ਸਾਰਾ ਕੁਛ ਹੋਇਆ, ਤੁਸੀਂ ਉਸ ਵਕਤ ਕਿੱਥੇ ਸੀ ਜੀ? ਮੈਂ ਕੰਮ 'ਤੇ ਗਈ ਹੋਈ ਸੀਗੀ ਕਿ ਮੇਰੀ ਸ਼ਿਫਟ ਅਰਲੀ ਮਾਰਨਿੰਗ ਸ਼ੁਰੂ ਹੁੰਦੀ ਸੀਗੀ ਕਿ ਬੇਟੀ ਨੂੰ ਸਕੂਲ ਛੱਡਦੇ ਸੀਗੇ ਉਹ 8:30 ਵਜੇ, ਅਤੇ ਉਸ ਦਿਨ ਬੱਚਾ ਆ ਉਹਨੂੰ ਵੀ ਅਲਾਰਮ ਨਹੀਂ ਸੁਣਿਆ ਜਾਂ ਕੁਛ ਵੀ ਆ, ਉਹ ਉੱਠੀ ਨਹੀਂ। ਉਹਦੀ ਜਾਗ ਖੁੱਲ੍ਹੀ 9:30 ਵਜੇ, ਅਤੇ ਉਹਨੇ ਦੇਖਿਆ ਕਿ ਦਿਨ ਚੜ੍ਹ ਗਿਆ ਆ ਔਰ ਡੈਡੀ ਨੇ ਮੈਨੂੰ ਉਠਾਇਆ ਨਹੀਂ, ਪਰ ਮੈਂ ਸਕੂਲ ਤੋਂ ਲੇਟ ਹੋ ਰਹੀ ਹਾਂ। ਉਹਨੇ ਉਠਾਇਆ ਹੋਣਾ ਕਿ ਡੈਡੀ ਮੈਂ ਸਕੂਲ ਤੋਂ ਲੇਟ ਹੋ ਰਹੀ, ਪਲੀਜ਼ ਉੱਠ ਜਾਓ। ਅਤੇ ਉਹ ਉੱਠੇ ਨਹੀਂ, ਅਤੇ ਮੈਨੂੰ ਕਾਲ ਕੀਤੀ ਔਰ ਕਹਿੰਦੀ ਕਿ ਮੰਮੀ ਵੀ ਡੈਡੀ ਨੂੰ ਮੈਂ ਉਠਾ ਰਹੀ, ਮੈਂ ਸਕੂਲ ਤੋਂ ਲੇਟ ਹੋ ਰਹੀ ਹਾਂ, ਪਰ ਡੈਡੀ ਉੱਠ ਨਹੀਂ ਰਹੇ। ਬਸ ਉਸ ਤੋਂ ਬਾਅਦ ਮੈਂ 1 ਮਿੰਟ ਨਹੀਂ ਲਗਾਇਆ, ਮੈਂ ਕੰਮ ਤੋਂ ਘਰ ਆ ਗਈ 10 ਮਿੰਟ ਦੇ ਵਿੱਚ। ਬਸ ਆ ਕੇ ਦੇਖਿਆ ਕਿ ਉਹ ਜਿੱਦਾਂ ਰੂਟੀਨ 'ਚ ਸੌਂਦੇ ਸੀ ਉੱਦਾਂ ਹੀ ਸੁੱਤੇ ਹੋਏ ਆ, ਨਾ ਕੋਈ ਦੇਖਣ ਤੋਂ ਲੱਗਾ ਕਿ ਉਹਨਾਂ ਨੂੰ ਕੋਈ ਤਕਲੀਫ ਸੀਗੀ, ਨਾ ਮੈਨੂੰ ਦੱਸਿਆ ਹੀ ਸੀ ਨਾ ਹੋ ਹੀ ਸਕਦੀ ਸੀ। ਔਰ ਡਾਕਟਰਾਂ ਵੱਲੋਂ ਕੁਛ ਦੱਸਿਆ ਗਿਆ ਕਿ ਕੀ ਕਾਰਨ ਕੀ ਹੋਇਆ ਉਹਨਾਂ ਦਾ ਇੱਦਾਂ ਅਚਾਨਕ ਚਲੇ ਜਾਣਾ? ਹਜੇ ਤੱਕ ਤਾਂ ਕੁਛ ਨਹੀਂ ਪਤਾ ਲੱਗਾ, ਕਿਉਂਕਿ ਉਸ ਟਾਈਮ ਉਹਨਾਂ ਨੇ ਜੋ ਇਨਵੈਸਟੀਗੇਸ਼ਨ ਕੀਤੀ ਸੀ ਉਹ ਕਹਿੰਦੇ ਕਿ ਕੋਈ ਵੀ ਹੈ ਨਹੀਂ ਬਾਡੀ 'ਤੇ, ਕੋਈ ਨਿਸ਼ਾਨ ਨਹੀਂ ਆ, ਕੋਈ ਸੱਟ ਲੱਗੀ ਹੋਊ ਜਾਂ ਕੋਈ ਕੁਛ ਹੋਇਆ ਹੋਊ, ਅਤੇ ਹੋ ਸਕਦਾ ਕੋਈ ਇੰਟਰਨਲ ਪ੍ਰੋਬਲਮ ਹੋਵੇ, ਅਸੀਂ ਇਨਵੈਸਟੀਗੇਸ਼ਨ ਕਰਾਂਗੇ। ਔਰ ਤੁਹਾਡਾ ਪਰਿਵਾਰ ਸਾਰਾ ਜਿਹੜਾ ਪੰਜਾਬ 'ਚ ਆ, ਕੋਈ ਆ ਰਿਹਾ ਹੈਗਾ ਉਹਨਾਂ ਦੇ ਇੱਥੇ ਜਦੋਂ ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ ਪਰਿਵਾਰ 'ਚੋਂ ਕੋਈ ਇੱਥੇ ਪਹੁੰਚ ਰਿਹਾ ਹੈਗਾ? ਸਿਰਫ ਮੇਰੇ ਮੰਮੀ ਆ, ਉਹਨਾਂ ਕੋਲ ਵਿਜ਼ਟਰ ਵੀਜ਼ਾ ਸੀ ਉਹ ਆ ਰਹੇ ਆ, ਹੋਰ ਮੇਰੇ ਹਸਬੈਂਡ ਦੇ ਮੰਮੀ ਡੈਡੀ ਉਹ ਤਾਂ ਕਾਫੀ ਏਜਡ ਨੇ, ਇਸ ਟਾਈਮ ਉਹਨਾਂ ਦੀ ਸਿਚੁਏਸ਼ਨ ਬਹੁਤ ਖਰਾਬ ਆ ਉਹਨਾਂ ਦੀ, ਉਹ ਨਹੀਂ ਆ ਸਕਦੇ। ਕੀ ਇਹਨਾਂ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਸਨ ਸਰਬਜੀਤ ਹੋਣਾ ਦੇ? ਮੰਮੀ ਡੈਡੀ ਬ੍ਰਦਰ ਹੈ ਵੱਡੇ, ਉਹਨਾਂ ਦੀ ਫੈਮਲੀ ਆ, ਉਹਨਾਂ ਦੀ ਸਿਸਟਰ ਆ ਉਹਦੀ ਫੈਮਲੀ ਆ, ਬੱਚੇ ਉਹਨਾਂ ਕੋਲ 2-2 ਬੱਚੇ ਆ ਉਹਨਾਂ ਦੇ। ਔਰ ਤੁਹਾਡੇ ਬੱਚੇ, ਤੁਹਾਡੀ ਬੇਟੀ 7 ਸਾਲ ਦੀ ਆ, ਬੇਟਾ ਤੁਹਾਡਾ 4 ਸਾਲ ਦਾ ਆ, ਬੇਟੀ ਸਕੂਲ ਜਾਂਦੀ ਆ? ਹਾਂਜੀ ਬੇਟੀ ਸਕੂਲ ਜਾਂਦੀ, ਗ੍ਰੇਡ 2 ਚ ਪੜ੍ਹਦੀ ਆ ਇਸ ਟਾਈਮ। ਔਰ ਜਦੋਂ ਅਸੀਂ ਗੱਲ ਕਰਦੇ ਆ ਪਰਿਵਾਰ ਦੀ, ਤੇ ਪਰਿਵਾਰ ਦੇ ਵਿੱਚ ਇਸ ਵਕਤ ਤੁਸੀਂ ਇੱਥੇ ਕੈਨੇਡਾ ਦੀ ਧਰਤੀ 'ਤੇ ਇਕੱਲੇ ਹੀ ਹੋ ਕਿ ਜਾਂ ਤੁਹਾਡੇ ਨਾਲ ਕੋਈ ਰਿਸ਼ਤੇਦਾਰ, ਦੋਸਤ ਮਿੱਤਰ ਕੋਈ ਇਸ ਵਕਤ ਤੁਹਾਡੇ ਨਾਲ ਨੇ ਤੁਹਾਡੀ ਮਦਦ ਦੇ ਲਈ? ਇਸ ਟਾਈਮ ਤਾਂ ਮੈਂ ਫਿਲਹਾਲ ਇਕੱਲੀ ਸੀ, ਮੇਰੇ ਮਾਸੀ ਆ, ਮੇਰੇ ਮੰਮੀ ਔਰ ਮੇਰੇ ਮਾਸੀ ਦੋਨੋਂ ਇੱਕੋ ਹੀ ਘਰ 'ਚ ਜਿੱਦਾਂ ਵਿਆਹੇ ਹੋਏ ਆ, ਅਤੇ ਮੇਰੇ ਮਾਸੀ ਮੇਰਾ ਦੁੱਖ ਨਹੀਂ ਦੇਖ ਸਕਦੇ, ਅਤੇ ਉਸੇ ਦਿਨ ਤੋਂ ਉੱਧਰੋਂ ਆ ਗਏ ਸੀ ਔਰ ਟਿਊਸਡੇ ਵੈਨਸਡੇ ਪਹੁੰਚ ਗਏ ਇੱਥੇ ਮੇਰੇ ਕੋਲ, ਅਤੇ ਇਸ ਟਾਈਮ ਮੇਰੇ ਮਾਸੀ ਜੀ ਮੇਰੇ ਨਾਲ ਆ। ਔਰ ਜੋਤੀ ਜੀ ਬਹੁਤ ਦੁੱਖ ਦੀ ਘੜੀ ਆ, ਅਸੀਂ ਤੁਹਾਨੂੰ ਇਹੋ ਜਿਹੀਆਂ ਗੱਲਾਂ ਪੁੱਛ ਰਹੇ ਹਾਂ ਪਰਿਵਾਰ ਦੀਆਂ, ਤੁਸੀਂ ਪਰਿਵਾਰ ਤੋਂ ਬੜਾ ਦੂਰ ਬੈਠੇ ਹੋ, ਇਕੱਲੇ ਹੋ, ਪਰ ਹਾਲਾਤ ਕਿਹੋ ਜਿਹੇ ਆ ਪਰਿਵਾਰ ਦੇ ਇਸ ਵਕਤ, ਕਿ ਤੁਸੀਂ ਫਾਈਨੈਂਸ਼ਲੀ ਇਸ ਕਾਬਲ ਹੋ ਕਿ ਤੁਸੀਂ 2 ਬੱਚਿਆਂ ਦੀ ਜ਼ਿੰਮੇਵਾਰੀ, ਘਰ ਦਾ ਰੈਂਟ, ਹੋਰ ਸਾਰੇ ਖਰਚੇ ਚੱਕਣ ਲਈ, ਤੁਸੀਂ ਕੀ ਤੁਹਾਨੂੰ ਲੱਗਦਾ ਕਿ ਤੁਸੀਂ ਇਹ ਮੈਨੇਜ ਕਰ ਸਕਦੇ ਹੋ? ਮੈਂ ਫਾਈਨੈਂਸ਼ਲੀ ਇੰਨੀ ਸਟਰੋਂਗ ਨਹੀਂ ਗੀ, ਬਿਕੋਜ਼
ਇੱਕ ਬੰਦਾ ਕੰਮ ਕਰਦਾ ਸੀ ਔਰ ਇਸ ਗੱਲ ਸਭ ਨੂੰ ਹੀ ਪਤਾ ਹੈ ਕਿ ਵੀ ਇੱਥੇ ਕਿੰਨੀ ਮਹਿੰਗਾਈ ਆ ਔਰ ਇੱਕ ਬੰਦੇ ਦੀ ਕਮਾਈ ਔਰ ਇੰਨੇ ਜ਼ਿਆਦਾ ਰੈਂਟ ਔਰ ਕਿਸੇ ਫੈਮਿਲੀ ਮੈਂਬਰ ਦੀ ਸਪੋਰਟ ਤੋਂ ਬਿਨਾਂ ਬਿਲਕੁਲ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਤਾਂ ਕਹਿੰਦੇ ਮਾਸੂਮ ਹੁੰਦੇ ਆ ਬੱਚੇ, ਰੱਬ ਦਾ ਰੂਪ ਹੁੰਦੇ ਆ ਔਰ ਇਹਨਾਂ ਨੂੰ ਮਾਸੂਮਾਂ ਨੂੰ ਕੁਛ ਨਹੀਂ ਪਤਾ। ਪਰ ਜੇ ਅਸੀਂ ਦੇਖੀਏ 4 ਸਾਲ ਦਾ ਬੱਚਾ ਕਬੀਰ ਇਸ ਵਕਤ ਆਪਣੀ ਮੋਮ ਦੇ ਨਾਲ ਪਲੇ ਕਰ ਰਿਹਾ, ਕੋਲ ਬੈਠ ਰਿਹਾ, ਉਸਨੂੰ ਇਸ ਹਾਲਾਤ ਬਾਰੇ ਜਾਂ ਇਸ ਸਰਕਮਸਟੈਂਸਿਸ ਬਾਰੇ ਕੁਛ ਵੀ ਪਤਾ ਨਹੀਂ, ਕਿਉਂਕਿ ਬੱਚਾ ਆ ਜਦੋਂ ਜ਼ਿੰਦਗੀ ਦੀ ਰਾਹ 'ਤੇ ਅੱਗੇ ਚੱਲੂਗਾ ਅੱਗੇ ਜਾ ਕੇ ਮਹਿਸੂਸ ਹੋਊਗਾ ਜਦੋਂ ਪਤਾ ਲੱਗੂਗਾ ਇਸ ਬੱਚੇ ਨੂੰ, ਪਰ ਹਾਲੇ ਬਹੁਤ ਮਾਸੂਮ ਆ। ਜੋਤੀ ਜੀ ਮਾਫੀ ਚਾਹੁੰਦੇ ਹਾਂ ਕਿ ਇਸ ਵਕਤ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਪਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਤੁਹਾਡੇ ਨਾਲ ਤੁਹਾਡੀ ਮਦਦ ਕਰ ਸਕੀਏ, ਕਮਿਊਨਿਟੀ ਤੱਕ ਮੈਸੇਜ ਦੇ ਸਕੀਏ ਤਾਂ ਕਿ ਅਸੀਂ ਇਹਨਾਂ ਬੱਚਿਆਂ ਦੀ ਆਉਣ ਵਾਲੀ ਜ਼ਿੰਦਗੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਸਵਾਰ ਸਕੀਏ ਕਿ ਬੱਚਿਆਂ ਦੀ ਰੂਟੀਨ ਦੇ ਵਿੱਚ, ਇਹਨਾਂ ਦੀ ਪੜ੍ਹਾਈ ਦੇ ਵਿੱਚ ਜਾਂ ਇਹਨਾਂ ਦੀ ਪਰਵਰਿਸ਼ ਦੇ ਵਿੱਚ ਕੋਈ ਇਹੋ ਜਿਹੀਆਂ ਤੁਹਾਨੂੰ ਇਕੱਲਿਆਂ ਨੂੰ ਇੱਥੇ ਮੁਸ਼ਕਲਾਂ ਨਾ ਆਉਣ, ਕਿਉਂਕਿ ਪੰਜਾਬੀ ਕਮਿਊਨਿਟੀ ਹਮੇਸ਼ਾ ਹੀ ਹਰ ਇੱਕ ਦੇ ਨਾਲ ਖੜ੍ਹਦੀ ਹੈ, ਹਰ ਇੱਕ ਦਾ ਸਾਥ ਦਿੰਦੀ ਹੈ। ਸੋ ਤੁਸੀਂ ਦੱਸਿਆ ਕਿ ਫਾਈਨੈਂਸ਼ਲੀ ਇੰਨੇ ਜ਼ਿਆਦਾ ਤੁਸੀਂ ਨਹੀਂ ਸਟਰੋਂਗ ਹੋ ਕਿ ਤੁਸੀਂ ਇਕੱਲੇ ਨਹੀਂ ਸਾਰਾ ਕੁਛ ਕਰ ਸਕਦੇ, ਅਤੇ ਕਮਿਊਨਿਟੀ ਤੋਂ ਤੁਸੀਂ ਕੀ ਉਮੀਦ ਰੱਖਦੇ ਹੋ, ਕੀ ਤੁਸੀਂ ਕਮਿਊਨਿਟੀ ਨੂੰ ਅਪੀਲ ਆਪਣੇ ਵੱਲੋਂ ਕਰਨੀ ਚਾਹੁੰਦੇ ਹੋ? ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿੰਨੀ ਹੋ ਸਕਦਾ ਕਿ ਪਲੀਜ਼ ਮੇਰੀ ਹੈਲਪ ਕਰੋ ਔਰ ਮੈਂ ਤੁਹਾਡੀ ਸਪੋਰਟ ਨਾਲ ਹੀ ਗਾਂ ਵੱਧ ਸਕਦੀ ਹਾਂ, ਮੈਂ ਆਪਣੇ ਬੱਚਿਆਂ ਨੂੰ ਵਧੀਆ ਫਿਊਚਰ ਦੇ ਸਕਦੀ ਹਾਂ। ਜੇ ਕਹੋ ਕਿ ਮੈਂ ਇਕੱਲਿਆ, ਬਟ ਮੈਂ ਕੁਛ ਨਹੀਂ ਕਰ ਸਕਦੀ ਆਪਣੇ ਆਪ ਦੇ ਵਿੱਚ, ਕਿਉਂਕਿ ਸਾਰੀ ਜ਼ਿੰਮੇਵਾਰੀ ਹੁਣ ਮੇਰੇ ਸਿਰ ਆ, ਬੱਚਿਆਂ ਦੀ ਕੇਅਰ ਸਾਰਾ ਕੁਛ। ਅਤੇ ਔਰ ਬਸ ਇਹੀ ਕਹਿਣਾ ਚਾਹੂੰਗੀ ਕਿ ਜਿੰਨਾ ਵੀ ਹੋ ਸਕੇ ਪਲੀਜ਼ ਮੇਰੀ ਹੈਲਪ ਕਰੋ ਪਲੀਜ਼। ਔਰ ਜੋਤੀ ਤੁਸੀਂ ਸਾਨੂੰ ਦੱਸੋਗੇ ਕਿ ਸਰਬਜੀਤ ਹੁਣਾਂ ਦੀਆਂ ਜਿਹੜੀਆਂ ਫਿਊਨਰਲ ਸਰਵਿਸਿਜ਼ ਆ, ਜਿਹੜੇ ਉਹਨਾਂ ਦਾ ਅੰਤਿਮ ਸੰਸਕਾਰ ਆ, ਉਹ ਕਿਸ ਦਿਨ ਆ ਔਰ ਕਿੱਥੇ ਕੀਤਾ ਜਾ ਰਿਹਾ? ਤੁਹਾਨੂੰ ਇਹਦੇ ਬਾਰੇ ਕੋਈ ਹੈ ਹਾਲੇ ਨੌਲੇਜ, ਤੁਸੀਂ ਡਿਸਾਈਡ ਕੀਤਾ ਹੈ ਜੀ? ਅਜੇ ਕੁਛ ਨਹੀਂ, ਮੇਰੇ ਪਿੰਡ ਲਾਗੇ ਦੇ ਸੀਗੇ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੇਰੀ ਹੈਲਪ ਕਰਾਂਗੇ, ਪਰ ਚਲੋ ਕਰ ਵੀ ਰਹੇ ਆ। ਅਤੇ ਹਜੇ ਤੱਕ ਤਾਂ ਉੱਥੇ ਹੋਸਪਿਟਲ ਵਾਲਿਆਂ ਨੇ ਨਹੀਂ ਕੋਈ ਇਨਵੈਸਟੀਗੇਸ਼ਨ ਦਾ ਪੂਰਾ ਪਤਾ ਦੱਸਿਆ। ਉਹ ਕਹਿੰਦੇ ਆ ਕਿ 13 ਜਾਂ 14 ਤਰੀਕ ਤੱਕ ਮੇ ਬੀ ਅਸੀਂ ਬੋਡੀ ਡਿਸਚਾਰਜ ਕਰ ਦੇਈਏ, ਉਸ ਤੋਂ ਬਾਅਦ ਤੁਸੀਂ ਆਪਣਾ ਅਰੇਂਜਮੈਂਟ ਰੱਖੋ। ਬਟ ਕੱਲ੍ਹ ਦੀ ਸੈਟਰਡੇ ਮੈਨੂੰ ਅਪੁਆਇੰਟਮੈਂਟ ਮਿਲੀ ਹੋਈ ਹੈ 1 ਵਜੇ ਦੀ, ਕੱਲ੍ਹ ਪੱਕਾ ਪਤਾ ਲੱਗ ਜਾਊਗਾ ਕਿ ਮੇ ਬੀ 18 ਜਾਂ 19 ਤਰੀਕ ਨੂੰ ਦਾ ਸੰਸਕਾਰ ਕਰਦੇ। ਜਦੋਂ ਅਸੀਂ ਫਿਊਨਰਲ ਦੀ ਗੱਲ ਕਰਦੇ ਹਾਂ ਕਿ ਤੁਹਾਡੇ ਕੋਲ ਇੰਨੇ ਨਫ ਫੰਡਿੰਗ ਹੈ ਕਿ ਤੁਸੀਂ ਫਿਊਨਰਲ ਦੇ ਖਰਚੇ ਇਸ ਵਕਤ ਚੱਕਣ ਦੇ ਆਪ ਕਾਬਲ ਹੋ? ਨਹੀਂ, ਬਿਲਕੁਲ ਕੋਈ ਇੰਨਾ ਨਹੀਂ ਹੈ। ਮੈਂ ਸਿਰਫ ਆਪਣੀ ਕਮਿਊਨਿਟੀ ਔਰ ਆਪਣੇ ਫਰੈਂਡ ਸਰਕਲ ਔਰ ਆਪਣੇ ਸਾਰੇ ਲੋਕਾਂ ਦੀ ਮਦਦ ਦੇ ਨਾਲ ਹੀ ਮੈਂ ਸਭ ਕੁਛ ਕਰ ਪਾਊਂਗੀ, ਉਹ ਤੋਂ ਬਿਨਾਂ ਮੈਂ ਕੁਛ ਨਹੀਂ ਕਰ ਸਕਦੀ, ਕੁਛ ਵੀ ਨਹੀਂ। ਜੋਤ ਜੀ, ਕਰ ਕੁਛ ਨਹੀਂ ਸਕਦੇ, ਅਸੀਂ ਸਿਰਫ ਵਾਹਿਗੁਰੂ ਅੱਗੇ ਅਰਦਾਸ ਕਰ ਸਕਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਵਾਹਿਗੁਰੂ ਸ਼ਾਂਤੀ ਦੇਵੇ। ਪਰ ਅਸੀਂ ਕਮਿਊਨਿਟੀ ਅੱਗੇ ਇਹੀ ਅਪੀਲ ਕਰਾਂਗੇ ਕਿ ਕਮਿਊਨਿਟੀ ਜ਼ਰੂਰ ਤੁਹਾਡੇ ਦੁੱਖ ਦੇ ਵਿੱਚ ਸਾਥ ਦਊਗੀ ਔਰ ਜੋ ਵੀ ਤੁਹਾਡੀਆਂ ਜ਼ਰੂਰਤਾਂ ਆ, ਅਸੀਂ ਵੀ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਰਾਹੀਂ ਇਸ ਮੈਸੇਜ ਨੂੰ ਅੱਗੇ ਲੈ ਕੇ ਜਾਣ ਲਈ। ਔਰ ਮੈਂ ਇੱਕ ਵਾਰੀ ਫਿਰ ਤੁਹਾਨੂੰ ਕਹੂੰਗੀ ਕਿ ਤੁਸੀਂ ਆਪਣੇ ਵੱਲੋਂ ਜ਼ਰੂਰ ਇੱਕ ਵਾਰੀ ਮੈਸੇਜ ਕਮਿਊਨਿਟੀ ਨੂੰ ਦਿਓ ਤਾਂ ਕਿ ਕਮਿਊਨਿਟੀ ਤੁਹਾਡੇ ਦੁੱਖ ਵਿੱਚ ਸ਼ਰੀਕ ਹੋ ਸਕੇ। ਮੈਂ ਇੱਕ ਵਾਰੀ ਫਿਰ ਆਪਣੇ ਵੱਲੋਂ ਕਹਿ ਰਹੀ ਕਿ ਪਲੀਜ਼ ਜਿੰਨਾ ਵੀ ਮੇਰੇ ਭੈਣਾਂ ਭਰਾਵਾਂ ਵੀਰਾਂ ਤੋਂ ਕੁਛ ਵੀ ਹੈਲਪ
ਹੁੰਦੀ ਆ। ਪਲੀਜ਼ ਵੱਧ ਚੜ੍ਹ ਕੇ ਮੇਰੀ ਹੈਲਪ ਕਰੋ ਤਾਂ ਕਿ ਮੈਂ ਆਪਣੇ ਬੱਚਿਆਂ ਦਾ ਫਿਊਚਰ ਸਵਾਰ ਸਕਾਂ ਅਤੇ ਇਹਨਾਂ ਨੂੰ ਵਧੀਆ ਜ਼ਿੰਦਗੀ ਦੇ ਸਕਾਂ ਔਰ ਆਪਣੇ ਹਸਬੈਂਡ ਦੇ ਸੁਪਨੇ ਪੂਰੇ ਕਰ ਸਕਾਂ ਜਿਹੜੀ ਜ਼ਿੰਮੇਵਾਰੀ ਉਹ ਮੇਰੇ ਸਿਰ ਚੜ੍ਹ ਗਏ ਆ। ਜਿਸ ਹਾਲਾਤ ਦੇ ਵਿੱਚ ਮੈਂ ਇਸ ਟਾਈਮ ਗੁਜ਼ਰ ਰਹੀ ਹਾਂ, ਪਲੀਜ਼ ਉਸ ਸਿਚੁਏਸ਼ਨ 'ਚੋਂ ਸਿਰਫ ਮੈਨੂੰ ਮੇਰੀ ਕਮਿਊਨਿਟੀ ਦਾ ਸਾਥ ਹੀ ਕੱਢ ਸਕਦਾ, ਹੋਰ ਕੋਈ ਨਹੀਂ। ਬਿਲਕੁਲ ਜੀ, ਬਹੁਤ ਜਦੋਂ ਇਹੋ ਜਿਹੇ ਭਾਵੁਕ ਸਮੇਂ ਦੇ ਵਿੱਚ ਅਸੀਂ ਵੀ ਗੱਲਬਾਤ ਕਰਨ ਦੇ ਲਈ ਕਿਸੇ ਪਰਿਵਾਰ ਦੇ ਵਿੱਚ ਪਹੁੰਚਦੇ ਹਾਂ, ਅਸੀਂ ਉਹਨਾਂ ਦੀ ਕੋਸ਼ਿਸ਼ ਕਰੀਦੀ ਕਿ ਅਸੀਂ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋ ਸਕੀਏ, ਉਹਨਾਂ ਦੇ ਮੈਸੇਜ ਨੂੰ ਤੁਹਾਡੇ ਤੱਕ ਲੈ ਕੇ ਆ ਸਕੀਏ। ਬੜੀ ਦੁੱਖ ਦੀ ਘੜੀ ਆ ਔਰ ਅਸੀਂ ਆਪਣੀ ਪੂਰੀ ਟੀਮ ਵੱਲੋਂ ਇਹਨਾਂ ਦੇ ਦੁੱਖ 'ਚ ਸ਼ਰੀਕ ਹੁੰਦੇ ਹਾਂ ਅਤੇ ਇਹੀ ਮੈਂ ਮੈਸੇਜ ਇਹੀ ਕਮਿਊਨਿਟੀ ਅੱਗੇ ਅਪੀਲ ਕਰਨਾ ਚਾਹੁੰਦੀ ਹਾਂ ਕਿ ਬੱਚੇ ਛੋਟੇ ਆ, ਹਲੇ ਮਾਸੂਮ ਆ, ਤੁਸੀਂ ਦੇਖ ਵੀ ਰਿਹਾ ਕਿ ਛੋਟਾ ਬੱਚਾ ਖੇਲ ਰਿਹਾ, ਉਸਨੂੰ ਕੁਛ ਵੀ ਨਹੀਂ ਪਤਾ ਦੀਨ ਦੁਨੀਆ ਦਾ ਕਿ ਦੁਨੀਆ 'ਚ ਕੀ ਹੋ ਰਿਹਾ। ਔਰ ਜੋਤੀ ਹੁਣੀ ਜਿਹੜੇ ਕਿ ਇੱਕ ਵਧੀਆ ਫਿਊਚਰ ਦੇ ਲਈ ਆਪਣੇ ਪੂਰੇ ਪਰਿਵਾਰ ਦੇ ਨਾਲ ਇੱਥੇ ਪਹੁੰਚੇ ਸੀ, ਪਰ ਕਹਿੰਦੇ ਵਾਹਿਗੁਰੂ ਨੂੰ ਭਾਣਾ ਕੋਈ ਹੋਰ ਹੀ ਮਨਜ਼ੂਰ ਸੀ। ਸੋ ਆਓ ਅਸੀਂ ਰਲ ਕੇ ਇਸ ਪਰਿਵਾਰ ਨੂੰ ਇਸ ਮੁਸੀਬਤ ਦੀ ਘੜੀ ਵਿੱਚੋਂ ਕੱਢੀਏ। ਔਰ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੋਵੇ, ਜਿਹੜਾ ਸਕਰੀਨ 'ਤੇ ਜੋਤੀ ਜੀ ਹੁਣਾਂ ਦਾ ਨੰਬਰ ਆ ਰਿਹਾ, ਤੁਸੀਂ ਇਸ ਫੋਨ ਨੰਬਰ 'ਤੇ ਕਾਲ ਕਰਕੇ ਇਹਨਾਂ ਦੇ ਕੋਲੋਂ ਇਨਫੋਰਮੇਸ਼ਨ ਲੈ ਸਕਦੇ ਹੋ ਅਤੇ ਤੁਸੀਂ ਸਾਂਝਾ ਟੀਵੀ 'ਤੇ ਫੋਨ ਕਰਕੇ ਤੁਸੀਂ ਇਹਨਾਂ ਦੀ ਬੈਂਕਿੰਗ ਦੀ ਇਨਫੋਰਮੇਸ਼ਨ ਸਾਡੇ ਕੋਲੋਂ ਲੈ ਸਕਦੇ ਹੋ। ਗੋ ਫੰਡ ਮੀ ਨਾਂ ਦਾ ਇਹਨਾਂ ਨੇ ਇੱਕ ਵਟਸਐਪ ਦੇ ਉੱਤੇ ਇਹਨਾਂ ਦੇ ਕੁਛ ਇੱਕ ਇਹਨਾਂ ਦੀਆਂ ਦੋਸਤਾਂ ਵੱਲੋਂ ਜਿਹੜਾ ਚਲਾਇਆ ਜਾ ਰਿਹਾ ਹੈਗਾ ਫੰਡਿੰਗ, ਔਰ ਉਹਦੇ 'ਤੇ ਜਾ ਕੇ ਵੀ ਤੁਸੀਂ ਕੋਈ ਵੀ ਆਪਣਾ ਫੰਡ ਦੇਣਾ ਚਾਹੁੰਦੇ ਹੋ, ਇਸ ਪਰਿਵਾਰ ਦੀ ਮਦਦ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਸੋ ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ, ਬਲਜਿੰਦਰ ਕੌਰ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।